बच्चे अज आप कहानी करांगे अंग संग कहानी लेखक वरियाम सिंह संधू। कल दी क्लास च आप रीडिंग स्टार्ट कर चुके हैं इस कहानी दी के इस कहानी का विषय है आर्थिक परेशानियां, परिवारिक मजबूरियां, परिवारिक परेशानियां और एक इंसान दीयां जिहड़ियां माड़ियां आदतां है उसी जिंदगी विच किदां मुश्किलां पैदा कर दीयां। माड़ियां आदतां ते करके इंसान एक करतार सिंह नां दा पात्र जो कि इस कहानी विच मुख पात्र दे रूप विच साडे सामने आया है अपनी जिंदगी तो बहुत ही छोटी उम्र विच हाथ धो बैठा है। 45 साल की उम्र विच सिर्फ भैड़ियां आदतां दे कारण शराब दे नशे विच गुरच हद तो वध जदों कोई चीज हो जाए ना एक्सेस से हो जाए तो उहदा नुकसान बहुत हुंदा है। उही नुकसान करतार सिंह दा होया ते करतार सिंह दे परिवार नूं वी उहदा हरजाना भुगतना पै रहा है क्योंकि बाद विच उलझना खुलदियां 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 है कि उहने जिउंदे जी किन्ना कर्जा लिया होया सी, जमीन गहने धरी हुई सी, बस ऐश करदा रहा, ऐश प्रस्ती विच पिया रहा, अपने बच्चों के फ्यूचर बारे भी नहीं सोचा, बच्चों के नाल प्यार नाल बैठ के गल्ला नहीं कीतियां उसने। ये हुण जदों चला गया ना जिंदगी तो करतार जदों चला गया उस तो बाद जिहड़ा वड्डा पुत्र है अमरीक के उपर जिहड़ी जिम्मेवारी आई है कल की क्लास आपां रीड किया कि नानकियां ने पगड़ी की रस्म करके उत्ते सारी जिम्मेवारी पै गई है। वह हुण सोचता है जे कित मैं अपने पिता के नाल समा बिताया होंदा, मैं प्यार नाल समझाउंदा, यह गल हद तक ना पहुंची तो मेरा पिता अज जिउंदा होंदा। फिर उन्हें बचपन के पल याद आते हैं कि बचपन में उसनों उसका पिता किवें स्कूल दाखिल करवा के आया सी। फिर उन्हें वह पल याद आते हैं, वह गल्ला याद आदि ने जदों उसका पिता करतार अपने पिता के सिर ते ऐश करता रहा, मीनस अमरीक दे दादा जो कि थोड़ा समा पिंड रहे फिर सिंगापुर कमाई करन चले गए। सिंगापुर तो पैसे भेजते रहे और करतार उस पैसे दे सिद्धे ऐश करता रहा, गुशरे उड़ाता रहा, पिंड दे लोकां दे दीयां ढाणियां दे विच जाके टोलियां बना के शिकार करता, चिट्टे कपड़े पा के ना घूमता फिरता रहा। कोई घर की फिक्र नहीं सी, खेती के काम वाल भी कोई बहुता ध्यान नहीं सी दिंदा, हाँ दिंदा सी क्योंकि एक पिता है। फिर उन्हें दो बेटियां दे विआह तां कर गया, जान लग्या दो बेटियां दे विआह कर गया, वड्डी बेटी है बंसो ते जिहड़ा अमरीक है वह एक सरकारी मुलाजम है। उन्हें सब तो वड्डा दुख हुंदा कि उसका पिता सियाणा क्यों नहीं निकलिया। और समा भी याद करता जदों तुरिया फिरदा सी पिंड विच अपने पिता नाल ते लोग कहिंदे सी वड्डा ते छोटा भरा तुरे जांदे ने, उहनूं इह गल्लां चंगीआं नहीं सी लगदीआं अमरीक नूं कि वड्डा छोटा भरा दा की मतलब, पिता तो सियाणा सूझ बूझ वाला होना चाहिए, उहदे वाल चिट्टे होने चाहिए ने, उहदे वालां विच धोले आने चाहिए ने, अजिहियां गल्लां अमरीक सोचदा है। कि हुण उहनूं हौली हौली पता चलता है कि साडे पिता ने मां दे थ्रू पता चलता, छोटे भरा दे राही पता चलता, महिंदर दे राही, वड्डियां भैणां जिहड़ियां दो विआहियां उहनां राही पता चलता कि साडे पिता ने हौली हौली करके घर दे भांडे भी वेच दित्ते सन, ते मां दीयां टुम्मां तक मंगण लई आ गया सी। जदों भूआ दीयां कुड़ियां दा विआह सी जमीन भी कहने रख दित्ती, टुम्मां भी मंगियां, जदों ने टुम्मां देण तों इनकार कर दित्ता तां उसनूं मारन कुट्टन ते भी आया। अजिहा सब कुछ सोच के ना अमरीक कहिंदा है कि चंगा होया चला ही गया। पहला तां दुख महसूस हुंदा क्योंकि घर दा हैड चला जाए तां दुख क्यों नहीं होएगा, जिसते हुंदिआं घर दे बच्चिआं नूं कोई चिंता फिकर नहीं है। पर जदों उस दीयां करतूतां दा पता चलदा कि उन्हें तो हौली हौली करके घर दे भांडे भी वेच दिते, गहने भी जमीन रख दिती, हौली हौली करके जदों कहानी सिखर ते पहुंचदी है ये भी गल सामने आउंदी है कि जेकर वह अजे जिउंदा हुंदा ना उन्हें जिहड़ी पौणा किला जमीन माड़ी जी बच गई ना वह भी नहीं सी छड्डी। क्योंकि एंड ते जदों कहानी जदों सिखर ते पहुंचदी जदों अमरीक गल करदा ना कि शुक्र है इन्नी कु तां बची, तां हौली जिहा दसदी मां कि पिछले साल उहने भी इन्नी जमीन उहने गहने धरी है, किन्ने जमीन दा उह मालक सी, किन्नी जमीन हौली हौली करके उहने गहने धर दित्ती, किन्ना उहने कर्जा लिया जिहदे करके पूरे परिवार
परिवार ਨੂੰ ਉਸ ਦੇ ਜਾਣ ਤੋਂ ਬਾਅਦ ਵੀ ਆਰਥਿਕ ਸੰਤਾਪ ਭੋਗਣਾ ਪੈ ਰਿਹਾ ਹੈ। ਇਹ ਆਪਾਂ ਇਸ ਕਹਾਣੀ ਵਿੱਚ ਅੱਗੋਂ ਰੀਡ ਕਰਦੇ ਹਾਂ। ਰੀਡਿੰਗ ਕਰਨ ਤੋਂ ਪਹਿਲੇ ਇੱਕ ਵਾਰੀ ਤੁਹਾਨੂੰ ਰਿਮਾਈਂਡਰ ਦੇ ਦਈਏ ਕਿ ਅੱਜ ਦਾ ਜਿਹੜਾ ਟੈਸਟ ਹੈ ਤੁਹਾਡਾ ਪੰਜਾਬੀ ਦਾ, ਪ੍ਰਾਰਥਨਾ ਵਾਰਤਕ ਲੇਖ ਹੈ, 75 ਹਨ 1 to 20, ਔਰ ਟੈਸਟ ਕੰਪਲੀਟ ਕਰਨ ਤੋਂ ਬਾਅਦ ਇਮੇਜ ਸੈਂਡ ਕਰਨੀ ਹੈ ਤੁਸੀਂ ਪੰਜਾਬੀ ਗਰੁੱਪ 'ਚ, ਆਪਣੀ ਆਪਣੀ ਕਲਾਸ ਦਾ ਜਿਹੜਾ ਪੰਜਾਬੀ ਗਰੁੱਪ ਹੈ, 10th B ਕਲਾਸ ਵਾਲੇ ਆਪਣੇ 10th ਪੰਜਾਬੀ ਗਰੁੱਪ ਵਿੱਚ ਸੈਂਡ ਕਰਨਗੇ, ਔਰ ਸਭ ਬੱਚਿਆਂ ਨੇ ਟੈਸਟ ਵਿੱਚ ਅਪੀਅਰ ਹੋਣਾ। ਪ੍ਰਾਰਥਨਾ ਲੇਖ ਜੋ ਕਿ ਡਾਕਟਰ ਬਲਬੀਰ ਸਿੰਘ ਦੀ ਰਚਨਾ ਹੈ, ਜਿਸ ਵਿੱਚ ਲੇਖਕ ਨੇ ਅਰਦਾਸ ਦੀ ਅਹਿਮੀਅਤ ਦੱਸੀ ਹੈ ਕਿ ਇਸ ਸੰਸਾਰ ਵਿੱਚ ਵੱਡੇ ਤੋਂ ਵੱਡਾ ਵਿਅਕਤੀ, ਭਾਵੇਂ ਉਹ ਸੁਕਰਾਤ ਦੁਨੀਆ ਦਾ ਸਿਆਣਾ ਵਿਅਕਤੀ ਹੋਇਆ, ਜਿਹਨੇ ਜ਼ਹਿਰ ਦਾ ਪਿਆਲਾ ਅੰਮ੍ਰਿਤ ਵਾਂਗ ਪੀ ਲਿਆ ਸੀ, ਉਹ ਵੀ ਅਰਦਾਸ ਦਾ ਕਾਇਲ ਸੀ। ਅਰਦਾਸ ਜੋ ਕਿ ਇੱਕ ਜ਼ਰੂਰੀ ਵਸਤੂ ਹੈ, ਜਿਸ ਦੀ ਹਰ ਮੌਕੇ ਤੇ ਜ਼ਰੂਰਤ ਪੈਂਦੀ, ਜਨਮ ਵੇਲੇ, ਮਰਨ ਵੇਲੇ, ਦੁੱਖ ਵੇਲੇ, ਸੁੱਖ ਵੇਲੇ, ਕੋਈ ਵੀ ਜਿਹਾ ਮੌਕਾ ਨਹੀਂ ਜੋ ਬਿਨ ਅਰਦਾਸ ਹੋਵੇ। ਔਰ ਅਰਦਾਸ ਕਰਨੀ ਜ਼ਰੂਰੀ ਹੈ, ਫਰਜ਼ ਹੈ, ਉੱਤਰ ਮਿਲਣਾ ਗੈਰ ਜ਼ਰੂਰੀ ਹੈ। ਇਹਦੇ ਬਾਰੇ ਓਸਕਰ ਵਾਇਲਟ ਦਾ ਵੀ ਵਿਚਾਰ ਹੈ ਕਿ ਉੱਤਰ ਮਿਲਣਾ ਹੀ ਨਹੀਂ ਚਾਹੀਦਾ, ਜੇ ਉੱਤਰ ਮਿਲ ਜਾਏ ਤਾਂ ਖਤੋ ਕਿਤਾਬਤ ਦਾ ਸਿਲਸਿਲਾ ਬਣ ਜਾਂਦੀ ਹੈ। ਫਿਰ ਸਿੱਖ ਦੀ ਅਰਦਾਸ ਨਿਰਾਲੀ ਵਸਤੂ ਹੈ, ਚੜ੍ਹਦੀ ਕਲਾ ਦਾ ਸਾਧਨ ਹੈ, ਜੋ ਕਿ ਇੱਕ ਨਿੱਕੀ ਜਿਹੀ ਹਸਤੀ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਦੀ ਜਾਚਨਾ ਵਿੱਚ ਕੀਤੀ ਜਾਂਦੀ ਹੈ, ਜਿਸ ਨਾਲ ਕਿ ਸਾਡੇ ਸਾਰੇ ਨੁਕਸ ਦੂਰ ਹੋ ਜਾਂਦੇ ਨੇ, ਨਿਕਾਰਾਪਨ, ਛੁੱਟਦਿਲਾਪਨ, ਵੱਖਰਾਪਨ। ਔਰ ਅਜਿਹੀ ਅਰਦਾਸ ਮਨੁੱਖ ਨੂੰ ਚੜ੍ਹਦੀ ਕਲਾ ਵੱਲ ਲੈ ਜਾਂਦੀ ਹੈ। ਫਿਰ ਲੇਖਕ ਨੇ ਇਸੇ ਅਰਦਾਸ ਦੀ ਅਹਿਮੀਅਤ ਨੂੰ ਬਖੂਬੀ ਪ੍ਰਗਟ ਕਰਨ ਲਈ, ਅਹਿਮੀਅਤ ਦੱਸਣ ਲਈ ਪ੍ਰਸੰਗ ਦਿੱਤੇ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੀ, ਕੈਦੀ ਦਾ, ਇੱਕ ਕੈਦੀ ਦਾ ਪ੍ਰਸੰਗ ਦਿੱਤਾ, ਕੈਦੀ ਦਾ ਵਿਵਹਾਰ ਕੈਦ ਦੇ ਦੌਰਾਨ ਕਿਹੋ ਜਿਹਾ ਸੀ, ਵਿਵਹਾਰ ਵਿੱਚ ਤਬਦੀਲੀ ਕਿਵੇਂ ਆਈ, ਤੇ ਮਹਾਰਾਜਾ ਰਣਜੀਤ ਸਿੰਘ ਦੀ ਅਰਦਾਸ ਕਿਵੇਂ ਸੁਣੀ ਗਈ, ਤੇ ਮਹਾਰਾਜਾ ਰਣਜੀਤ ਸਿੰਘ ਦੇ ਦਿਲ ਵਿੱਚ ਉਸ ਕੈਦੀ ਲਈ ਕਿਵੇਂ ਰਹਿਮ ਪੈਦਾ ਹੋਇਆ ਤੇ ਉਹ ਕੈਦੀ ਨੂੰ ਛੁਟਕਾਰਾ ਮਿਲਿਆ। ਕਿ ਮਹਾਰਾਜਾ ਰਣਜੀਤ ਸਿੰਘ ਨੇ ਰੋਹਤਾਸ ਦੇ ਕਿਲੇ ਵਿੱਚ ਡੇਰੇ ਲਾਏ ਤੇ ਢਿੱਲੇ ਹੋ ਗਏ, ਦੁਆਵਾਂ ਦਰਮਲਾ ਕੰਮ ਨਹੀਂ ਕੀਤੀਆਂ, ਤੇ ਉਹਨਾਂ ਨੇ ਅਰਦਾਸ ਕੀਤੀ, ਵਾਹਿਗੁਰੂ ਮੈਨੂੰ ਰਾਜ਼ੀ ਖੁਸ਼ੀ, ਮੈਨੂੰ ਨੀਂਦ ਆ ਜਾਏ, ਨੀਂਦ ਆਈ, ਸ਼ੁਕਰਾਨੇ ਵਜੋਂ ਅਰਦਾਸ ਕੀਤੀ। ਤੇ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਰਹਿਮ ਆਇਆ ਉਸ ਕੈਦੀ ਲਈ, ਜਿਸ ਦੀ ਕੈਦ ਬਹੁਤ ਭਾਰੀ ਸੀ, ਔਰ ਜਿਹੜਾ ਕੈਦ ਦੇ ਦੌਰਾਨ ਜਿਸਦਾ ਬਿਹੇਵੀਅਰ, ਜਿਸਦਾ ਵਰਤਾਓ ਬਹੁਤ ਹੀ ਮਾੜਾ ਸੀ, ਸਾਰਿਆਂ ਨੂੰ ਗਾਲੀ ਗਲੋਚ ਕਰਦਾ, ਪਰਮਾਤਮਾ ਦੇ ਬਣਾਏ ਹੋਏ ਬੰਦਿਆਂ ਨੂੰ, ਕੋਈ ਸਰਕਾਰੀ ਨੌਕਰ ਅੰਨ ਪਾਣੀ ਦੇਣ ਆਉਂਦਾ ਉਹਨੂੰ ਵੀ ਬੁਰਾ ਭਲਾ ਕਹਿੰਦਾ, ਮਹਾਰਾਜਾ ਰਣਜੀਤ ਸਿੰਘ ਨੂੰ ਬੁਰਾ ਭਲਾ ਕਹਿੰਦਾ ਉਸ ਸਰਕਾਰੀ ਨੌਕਰ ਦੇ ਸਾਹਮਣੇ, ਉਸਦਾ ਰੱਬ ਉੱਪਰ ਪੂਰਾ ਵਿਸ਼ਵਾਸ ਨਹੀਂ ਸੀ, ਉਹ ਰੱਬ ਨੂੰ ਇੱਕ ਡਰਾਉਣਾ ਭੂਤ ਸਮਝਦਾ ਸੀ। ਪਰ ਇੱਕ ਦਿਨ ਉਹ ਕੈਦ ਦੇ ਦੌਰਾਨ ਜਦੋਂ ਆਪਣਾ ਦੁਖੀ ਸਮਾਂ ਕੱਟਣ ਲਈ ਕੁਟੀਆ ਦੇ ਜਾਲੇ ਫਰੋਲ ਰਿਹਾ ਸੀ ਨਾ, ਤਾਂ ਉਸਦੇ ਹੱਥ ਇੱਕ ਪੋਥੀ ਲੱਗੀ, ਉਹ ਡੂੰਘੇ ਵਹਿਣਾ ਵਿੱਚ ਬਹਿ ਗਿਆ। ਜਦੋਂ ਪੋਥੀ ਪੜ੍ਹਦਾ ਗਿਆ, ਇੱਕ ਤੁਕ ਤੇ ਪਹੁੰਚਿਆ, ਸਤ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ, ਡੂੰਘੇ ਵਹਿਣਾ ਵਿੱਚ ਬਹਿ ਗਿਆ। ਕਿਹੜੇ ਵਹਿਣਾ ਵਿੱਚ? ਕਿ ਜਿਸ ਪਰਮਾਤਮਾ ਨੂੰ ਮੈਂ ਡਰਾਉਣਾ ਭੂਤ ਸਮਝਦਾ ਸੀ, ਉਹ ਐਡਾ ਕਿਰਪਾਲੂ ਦਿਆਲੂ ਹੈ, ਸਦੀਪ ਬਖਸ਼ ਦਿੰਦਾ, ਤੇ ਮੈਂ ਉਸਦੀ ਮਿਹਰ ਦੀ ਛਾਂ ਹੇਠ ਕਿਉਂ ਨਹੀਂ ਆ ਸਕਦਾ। ਉਸਨੂੰ ਸੱਚੇ ਦਿਲੋਂ ਪਛਤਾਵਾ ਹੋਇਆ, ਆਪਣੀ ਗਲਤੀਆਂ ਦਾ ਅਹਿਸਾਸ ਹੋਇਆ ਕਿ ਮੈਂ ਪਰਮਾਤਮਾ ਦੀ ਬਣਾਈ ਸ੍ਰਿਸ਼ਟੀ ਨੂੰ ਬਹੁਤ ਦੁੱਖ ਦਿੱਤੇ ਨੇ, ਬਹੁਤ ਸਾਰੀਆਂ ਔਰਤਾਂ ਨੂੰ ਮੈਂ ਵਿਧਵਾ ਕਰ ਦਿੱਤਾ, ਬਹੁਤ ਸਾਰੇ ਬੱਚੇ ਮੈਂ ਯਤੀਮ ਕਰ ਦਿੱਤੇ, ਮੈਂ ਤਾਂ ਕੁੰਭੀ ਨਰਕ ਦੇ ਯੋਗ ਹਾਂ, ਮੈਂ ਜਿੰਨੇ ਪਾਪ ਕੀਤੇ ਨੇ, ਮੈਂ ਇੰਨੀ ਪਾਪੀ ਆਤਮਾ ਹਾਂ ਕਿ ਮੇਰੇ ਪਾਪ ਬਖਸ਼ਣ ਯੋਗ ਨਹੀਂ ਹਨ, ਪਰ ਪਰਮਾਤਮਾ ਸਭ ਨੂੰ ਸਦੀਪ ਬਖਸ਼ ਦਿੰਦਾ, ਮੈਂ ਉਸਦੀ ਮਿਹਰ ਦੀ ਛਾਂ ਹੇਠ ਕਿਉਂ ਨਹੀਂ ਆ ਸਕਦਾ। ਉਹਨੂੰ ਦਿਲੋਂ ਪਛਤਾਵਾ ਹੋਇਆ। ਉੱਧਰ ਪਰਮਾਤਮਾ ਨੇ ਮਹਾਰਾਜਾ ਰਣਜੀਤ ਸਿੰਘ ਦੇ ਮਨ ਵਿੱਚ ਉਸ ਕੈਦੀ ਦੇ ਲਈ ਕੀ ਪੈਦਾ ਕਰ ਦਿੱਤਾ? ਰਹਿਮ। ਤੇ ਵਜ਼ੀਰ ਧਿਆਨ ਸਿੰਘ ਨੂੰ ਬੁਲਾ ਕੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਸ਼ੁਕਰਾਨੇ ਵਜੋਂ ਉਸ ਕੈਦੀ ਨੂੰ ਰਿਹਾ ਕਰਨਾ ਚਾਹਿਆ, ਸਾਹਮਣੇ ਪੇਸ਼ ਹੋਇਆ ਤਾਂ ਉਹਨੇ ਦੱਸਿਆ ਕਿ ਮਹਾਰਾਜ, ਮੈਂ ਤੁਹਾਡੀ ਕਿਰਪਾ ਸਦਕਾ ਧਾੜਵੀ ਤੋਂ ਸਰਦਾਰ ਬਣਿਆ, ਫਿਰ ਤੁਸੀਂ ਮੈਨੂੰ ਕੈਦ ਦੇ ਦੌਰਾਨ ਮੈਨੂੰ ਸੱਚੀ ਖੁਸ਼ੀ ਪ੍ਰਾਪਤ ਹੋਈ ਹੈ, ਪਰਮਾਤਮਾ ਦੇ ਪ੍ਰਤੀ ਪ੍ਰੇਮ ਪੈਦਾ ਹੋਇਆ ਮੇਰੇ ਅੰਦਰ। ਤੇ ਜਦੋਂ ਮਹਾਰਾਜ ਰਣਜੀਤ ਸਿੰਘ ਨੇ ਰਿਹਾ ਕਰਕੇ ਉਹਨੂੰ ਸਰਦਾਰੀ ਦੁਬਾਰਾ ਦੇਣੀ ਚਾਹੀਦੀ ਨਾ, ਉਹਨੇ ਨੱਕ ਨਹੀਂ ਧਰਿਆ, ਉਹਨੇ ਲੈਣ ਤੋਂ ਇਨਕਾਰ ਕਰ ਦਿੱਤਾ।
ये क्या फिर मत देख उल्ला विसरे तेरा चित ना आवे ना, कहिंदा किते ए ना होवे कि मैं दोबारा गलतियां ते उतर आवां, मैनू ये सरदारी नहीं चाहिए। उन्हें सरदारी लैण तों इनकार कर दिता। ये सारी कथा कादे लई है, ये प्रसंग क्यों दस्या दर्शाया कि इसनू दर्शाउंदा है कि प्रार्थना विच बहुत शक्ति है। जदों सारे रस्ते बंद हो जांदे ने तां जिहड़ी प्रार्थना है जिहड़ी सच्चे दिलों कीती जावे सरबत दे भले दी जाचना विच कीती जाए, वह अरदास परमात्मा दी दरगाह विच रब दी दरगाह विच प्रवान हुंदी है ते साडे काम है जिहड़े निर्विघन नेपरे चढ़दे ने ते सानू आत्मिक खुशी प्राप्त हुंदी है। क्लीयर है? ये चैप्टर तुसी एक बार फिर रीड कर लेना, तुहानू प्रिपेयर करवा दिता और 1 to 20 75 रिवाइज करके हुण तुसी टैसट ईजीली दे सकते हो। पहला तो माइंड से ना तुसी माइंड बनाना सी कि हाँ टेस्ट प्रिपेयर किया कि नहीं, हुण तुसी 2-3 क्वेश्चन आएंगे 2-2 marks से वार्तक लिखते और नाल पिछेतर और इमेज सेंड करनी है तुसी पंजाबी ग्रुप। हुण आपां गल करिए अंक संग कहानी जो कि कल आपां रीड किया सी, स्टार्ट किया सी कि जदों करतार सिंह का भोग पै गया नानकिया ने अमरीक दे सिर ते पगड़ी की रस्म कर दिती कि जिम्मेवारी आ गई है हुण उहदे ते, पर सारा परिवार फिल्म की तरह उन्होंने परिवार के मन में वह पूरी पिक्चर घूमती है कि अजे भी करतार उन्होंने आले दुआले जीता है। फिर पता चलता है कि अमरीक नूं पता किवें चलिया कि उसका पिता किदां इस जिंदगी तो हथ धोपड़ा धो बैठा है शराब के नशे विच। सारे बरादरी वाले ने अमरीक नूं हौसला दिता कि भाई हुण तेरे ते सारी जिम्मेवारी बनती है कि तू हुण इस जिम्मेवारी नूं बड़े सलीके नाल निभाउणा, जिहड़ा चला गया सो चला गया। फिर पता चलता है पहला डंग उदों वजदा जदों सोसाइटी दे इंस्पैक्टर ने कहता कि खाद दे लई इहने 1650 रुपये कर्जा लिया होया। हुण उस नूं लगदा कि उसदा पिता कोई सियाणा नहीं सी, सूझ बूझ वाला नहीं सी। जे किते उह पिता नूं प्यार नाल समझाउंदा तां इह इस इह गल हद तक इस हद तक नहीं सी पहुंचनी। हुण उहनूं फिकर है कि अपने छोटे भरा महिंदर नूं भी उहने काम ते लाउणा जो कि इन्ना बहुता सियाणा नहीं है। उह वी कबूतरां नूं आसमान विच उड़दे वेखदा रहिंदा हजारे हजारी टुंडे दे घर जा के। अमरीक ने हुण सोचिया कि शुक्र है कि जिहड़ा पिता सी जिस तरह का मर्जी सी पर जांदा होया अपनियां दो बेटियां दे विआह तां करके चला गया। हुण नैक्सट पैरेज की है, कई सालों तो वह प्यो नाल घुटिया घुटिया ही रहिंदा सी, उहनूं सारा बचपन याद आउंदा। हुण इह हुण सारा फ्लैशबैक है, उहनूं बैकग्राउंड सारी ते उह झाती मारदा कि किद्दां उह बचपन विच सी, किस तरह उसदे पिता ने उसनूं स्कूल विच दाखिल कराया ते दाखिल कराउण दे समय उसनूं किद्दां मास्टर मुलखराज ने थापी दित्ती सी कि तूं वी इत्थे पढ़ना, तूं इक वड्डा रुतबा हासिल करना। फिर हौली हौली उहनूं पता चलिया कि उसदा पिता है जिहड़ा अपने प्यो दे सिते ऐश करदा रहा। वह आपां रीडिंग करदे हां नैक्सट पैरा, कई सालों तो प्यो नाल घुटिया घुटिया रहा, उहनां नूं इक दूजे नाल कदी घट वध गल दिल दी गल कीती नहीं तां आपां अजे प्यो पुत्तां दा ख्याल सी कि इक दूजे नाल दोस्तां वांग हसदे प्यार करदे गल्लां करदे, उह वी इंज कर सकदा सी। जिवें आपां दुनिया च देखदे हां कि पिता ते पुत्तर दा रिश्ता कि बहुत फ्रेंडली हुंदा। हुण तुसीं देख लो कि तुसीं कई वारी अपने पिता नाल बड़ा फ्रेंडली, अपने मदर नाल बड़ा फ्रेंडली, ते मदर वी तुहाडे नाल बड़े फ्रेंडली। दोस्तां नाल रिश्ता होना जरूरी है, पर अमरीक सोचदा है अजिहा मेरे नाल क्यों नहीं सी, ते उह अजिहा क्यों नहीं कर सकिया अपने पिता दे नाल। उह अपने आप नूं वी कोसदा है, अपने आप नूं दोषी ठहराउंदा है। कौन? अमरीक। पिता दे जाण तों बाद 45 साल की कोई उम्र होंगी है, किन्ने साल की उम्र चला गया पिता? 45 साल। वन मार क्वेश्चन नोट करो, 45 साल की उम्र में चला गया पिता करतार। उहदे अंदर भरमी रीझ जागी काश किते उहदा प्यो जिउंदा हो जावे, इन्ना प्यार करे प्यार करे कि वह दूर बचपन में गुआच गया। हुण उहनूं सारी बचपन की तस्वीर सामने आउंदी, वह इच्छा रखदा कि मेरा पिता वापस आ जाए ते सारे मैं गुस्से गिले शिकवे भुला देने। निक्की निक्की दाढ़ी वाला उहदा प्यो उहनूं पहली जमात में दाखिल करवाउण गया। हुण उह बचपन की पूरी तस्वीर
ਇਹ ਸਾਰਾ ਹੁਣ ਬਚਪਨ ਫਿਰ ਜਵਾਨੀ ਦੇ ਦਿਨ ਫਿਰ ਉਸਦੇ ਪਿਤਾ ਨੇ ਕਿਵੇਂ ਐਸ਼ ਕੀਤੀ ਫਿਰ ਕਹਾਣੀ ਦਾ ਸਿਖਰ ਹੈ ਪਹਿਲੀ ਜਮਾਤ ਵਿੱਚ ਦਾਖਲ ਕਰਾਉਣ ਗਿਆ ਤਾਂ ਮਾਸਟਰ ਮੁਲਕ ਰਾਜ ਨਾਲ ਦੀ ਨਾਲ ਅੰਡਰਲਾਈਨ ਕਰੋ ਮਾਸਟਰ ਮੁਲਕ ਰਾਜ ਅਮਰੀਕ ਦੀ ਪਿੱਠ ਤੇ ਥਾਪੜਦਿਆਂ ਕਹਿ ਰਿਹਾ ਸੀ ਆਹ ਵੇਖ ਤੇਰੇ ਜਿੱਡੇ ਮੁੰਡੇ ਜਦੋਂ ਉਹਨੂੰ ਦਾਖਲ ਕਰਾਉਣ ਗਿਆ ਤੇ ਉਹਨੂੰ ਹੌਸਲਾ ਦੇਣਾ ਕਿ ਤੂੰ ਵੀ ਬੈਠ ਕੇ ਪੜ੍ਹਨਾ ਇੱਥੇ ਆਹ ਦੇਖ ਖੁਸ਼ੀ ਦਾ ਮੁੰਡਾ ਤੇਰੇ ਤੋਂ ਛੋਟਾ ਹੈ ਉਹ ਵੀ ਬੈਠਾ ਪੜ੍ਹਨ ਲਈ ਅਮਰੀਕੇ ਦਾ ਪਿਓ ਵੀ ਮੇਰੇ ਕੋਲ ਪੜ੍ਹਦਾ ਰਿਹਾ ਕੌਣ ਕਹਿੰਦਾ ਮੁਲਕ ਰਾਜ ਅਮਰੀਕੇ ਮੀਨਸ ਅਮਰੀਕ ਦਾ ਪਿਓ ਮੀਨਸ ਕਰਤਾ ਤੇ ਹੁਣ ਅਮਰੀਕ ਵੀ ਇੱਥੇ ਬੈਠ ਕੇ ਪੜ੍ਹਿਆ ਕਰੂ ਆ ਜਾ ਪੁੱਤਰਾ ਆ ਜਾ ਉਹਨੂੰ ਬਚਪਨ ਯਾਦ ਆਉਂਦਾ ਕਿਹਨੂੰ ਅਮਰੀਕ ਨੂੰ ਕਿ ਬਚਪਨ ਚ ਮੇਰਾ ਪਿਤਾ ਕਿਵੇਂ ਮੈਨੂੰ ਸਕੂਲ ਚ ਦਾਖਲ ਕਰਾਉਣ ਗਿਆ ਸੀ ਪਹਿਲੇ ਦਿਨ ਉਂਗਲ ਪਕੜ ਕੇ ਤੇ ਅਮਰੀਕ ਨੂੰ ਲੱਗਾ ਉਹਦਾ ਪਿਓ ਵਗਦੇ ਦਰਿਆ ਵਿੱਚ ਉਹਨੇ ਇਕੱਲਿਆਂ ਛੱਡ ਕੇ ਪਰਲੇ ਬੰਨੇ ਤੇ ਖਲੋਤਾ ਹੱਸ ਰਿਹਾ ਹੁਣ ਉਹਨੂੰ ਕੀ ਲੱਗਦਾ ਉਹਦਾ ਪਿਤਾ ਕਿਤੇ ਦੂਰ ਚਲਾ ਗਿਆ ਤੇ ਪਰਲੇ ਬੰਨੇ ਤੇ ਨਾ ਦਰਿਆ ਦੇ ਪਰਲੇ ਪਾਸੇ ਖੜਾ ਹੱਸ ਰਿਹਾ ਆਪਣੇ ਬੱਚੇ ਨੂੰ ਦੇਖ ਕੇ ਕੱਕੀ ਕੱਕੀ ਦਾੜੀ ਤੇ ਨਿੱਕਿਆ ਨਿੱਕਿਆ ਮੁੱਛਾਂ ਵਾਲਾ ਜਿਸ ਨੂੰ ਕਦੀ ਬਹੁਤ ਬੜਾ ਪਿਆਰ ਕਰਦਾ ਸੀ ਜਿਹੜਾ ਅਜੇ ਵੀ ਛਾਲਾ ਮਾਰਦਾ ਸੀ ਤੇ ਸਾਰਿਆਂ ਤੋਂ ਅੱਗੇ ਡਿੱਗਦਾ ਤੇ ਫਿਰ ਉਹਨਾਂ ਨੂੰ ਹੱਸ ਕੇ ਕਹਿੰਦਾ ਅਸੀਂ ਤਾਂ ਜੀ ਜੰਤ ਵਾਲੇ ਹੋ ਗਏ ਹੁਣ ਸਾਥੋਂ ਛਾਲਾਂ ਕਿੱਥੋਂ ਵੱਜਦੀਆਂ ਬੁੱਢਿਆਂ ਬੰਦਿਆਂ ਤੋਂ ਫਿਰ 7 ਸਾਲ ਦੇ 6-7 ਸਾਲ ਦੇ ਅਮਰੀਕ ਦੀ ਪਿੱਠ ਤੇ ਥਾਪੜ ਕੇ ਆਖਦਾ ਇਹ ਹੁਣ ਅਮਰੀਕ ਨੂੰ ਸਭ ਕੁਝ ਯਾਦ ਆ ਰਿਹਾ ਕਿਤੇ ਜਾਣ ਤੋਂ ਬਾਅਦ ਆਪਣੇ ਪਿਤਾ ਕਰਤਾਰ ਦੇ ਜਾਣ ਤੋਂ ਬਾਅਦ ਤੂੰ ਮਾਰਿਆ ਕਰ ਛਾਲਾ ਪੁੱਤਰਾ ਕਿਹਦੇ ਬੋਲ ਯਾਦ ਆਉਂਦੇ ਨੇ ਆਪਣੇ ਪਿਤਾ ਕਰਤਾਰ ਦੇ ਹੁਣ ਤੂੰ ਸਾਡੀ ਥਾਂ ਤੇ ਬੁੱਢਿਆਂ ਬੰਦਿਆਂ ਦੀ ਥਾਂ ਹੈ ਕਈ ਸਾਲ ਅਮਰੀਕ ਉਡੀਕਦਾ ਰਿਹਾ ਸੀ ਕਿ ਉਹਦਾ ਪਿਓ ਬੁੱਢਾ ਹੋਵੇ ਅੱਛਾ ਅਮਰੀਕ ਦਾ ਪਿਤਾ ਜਦੋਂ ਜਵਾਨ ਸੀ ਨਾ ਅਮਰੀਕ ਦੇ ਮਨ ਦੀ ਇੱਛਾ ਸੀ ਕਿ ਉਸਦਾ ਪਿਤਾ ਬੁੱਢਾ ਹੋਵੇ ਉਹਦੇ ਵਾਲ ਚਿੱਟੇ ਹੋਣ ਉਹਨੂੰ ਆਪਣਾ ਪਿਤਾ ਸਿਆਣਾ ਸੂਝ ਬੂਝ ਵਾਲਾ ਨਜ਼ਰ ਆਉਣਾ ਚਾਹੀਦਾ ਉਸਦੀ ਦਾੜੀ ਵਿੱਚ ਧੋਲੇ ਆਉਣ ਧੋਲੇ ਮੀਨ ਚਿੱਟੇ ਵਾਲ ਆਉਣ ਕਿਉਂਕਿ ਜਦੋਂ ਕੋਈ ਨਵਾਂ ਆਇਆ ਮਾਸਟਰ ਜਾਂ ਅਜਨਬੀ ਬੰਦਾ ਅਮਰੀਕ ਕੋਲੋਂ ਉਸਦੇ ਪਿਓ ਬਾਰੇ ਪੁੱਛਦਾ ਤਾਂ ਉਹ ਇਹੋ ਆਖਦਾ ਉਹ ਤਾਂ ਤੇਰਾ ਵੱਡਾ ਭਰਾ ਹੈ ਕਹਿੰਦਾ ਮੇਰੇ ਪਿਤਾ ਦੇ ਬਾਰੇ ਸਾਰੇ ਮੈਨੂੰ ਕਹਿੰਦੇ ਉਹ ਤਾਂ ਤੇਰਾ ਵੱਡਾ ਭਰਾ ਹੈ ਮੈਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ ਇਹ ਅਮਰੀਕ ਦੀ ਆਪਣੀ ਸੋਚ ਆਪਣਾ ਬਚਪਨ ਯਾਦ ਕਰਦਾ ਹੋਇਆ ਜਵਾਨੀ ਦੇ ਦਿਨ ਯਾਦ ਕਰਦਾ ਹੋਇਆ ਇਹ ਸਾਰਾ ਕੁਛ ਵਿਚਾਰ ਸਾਂਝੇ ਕਰ ਰਿਹਾ ਪਿਤਾ ਦੇ ਜਾਣ ਤੋਂ ਬਾਅਦ ਉਸਦੇ ਮਨ ਵਿੱਚ ਪੂਰੀ ਪਿਕਚਰ ਘੁੰਮ ਰਹੀ ਹੈ ਅਮਰੀਕ ਨੂੰ ਇਹ ਚੰਗਾ ਨਾ ਲੱਗਦਾ ਉਹਦਾ ਪਿਓ ਪਿਓ ਕਿਉਂ ਨਹੀਂ ਲੱਗਦਾ ਭਰਾ ਕਿਉਂ ਲੱਗਦਾ ਉਹਦੇ ਮਨ ਵਿੱਚ ਕੁਸ਼ਚਨ ਉੱਠਦੇ ਹੈ ਕਿ ਦੁਨੀਆਂ ਵਾਲੇ ਮੈਨੂੰ ਉਸਦਾ ਛੋਟਾ ਭਰਾ ਕਿਉਂ ਮੰਨਦੇ ਹੈ ਤੇ ਮੇਰਾ ਪਿਤਾ ਕੋਈ ਮੇਰਾ ਵੱਡਾ ਭਰਾ ਹੈ ਮੇਰਾ ਪਿਓ ਹੈ ਪਿਓ ਦੀ ਕੋਈ ਰੋਹਬਦਾਰ ਪਰਸਨੈਲਿਟੀ ਹੁੰਦੀ ਹੈ ਕਿ ਪਿਤਾ ਦਾ ਤਾਂ ਰੋਹ ਵੀ ਬਹੁਤ ਹੁੰਦਾ ਪਿਤਾ ਤੋਂ ਤਾਂ ਬੱਚੇ ਬਹੁਤ ਡਰਦੇ ਨੇ ਤੇ ਕਹਿੰਦਾ ਲੋਕ ਮੈਨੂੰ ਛੋਟਾ ਭਰਾ ਤੇ ਵੱਡਾ ਭਰਾ ਕਹਿ ਕੇ ਬੁਲਾਉਂਦੇ ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਪਿਓ ਨੂੰ ਸਿਆਣੇ ਸਿਆਣੇ ਧੋਲੇ ਦਾੜੀ ਵਾਲੇ ਹੋਣਾ ਚਾਹੀਦਾ ਹੈ ਅਗਲਾ ਪੈਰਾ ਤੇ ਛਾਲਾਂ ਮਾਰਦੇ ਅਮਰੀਕ ਦੇ ਪਿਓ ਨੂੰ ਕੋਈ ਬਜ਼ੁਰਗ ਹੱਸ ਕੇ ਕਹਿੰਦਾ ਪੁੱਤਰਾ ਅਮਰੀਕ ਦੇ ਪਿਓ ਨੂੰ ਉਹਨੂੰ ਉਹ ਵਕਤ ਯਾਦ ਆਉਂਦਾ ਜਦੋਂ ਅਮਰੀਕ ਦੇ ਪਿਓ ਨੂੰ ਮੀਨਸ ਕਰਤਾਰ ਨੂੰ ਬਜ਼ੁਰਗ ਪਿੰਡ ਦੇ ਕੀ ਕਿਆ ਕਰਦੇ ਸਨ ਆਉਂਦੀਆਂ ਗੱਲਾਂ ਤੈਨੂੰ ਤੇਰੇ ਸਿੰਘਾਂ ਤੇ ਹੈ ਨਾ ਅਜੇ ਜਦੋਂ ਸਿਰ ਤੇ ਪਈ ਨਾ ਫਿਰ ਵੇਖੀ ਮੀਨਸ ਆਉਂਦੀਆਂ ਗੱਲਾਂ ਤੈਨੂੰ ਕਿਹਨੂੰ ਕਹਿੰਦਾ ਕਰਤਾਰ ਨੂੰ ਬਜ਼ੁਰਗ ਕਹਿੰਦੇ ਸਨ ਕਿਉਂਕਿ ਉਹ ਗੱਲਾਂ ਬਹੁਤ ਕਰਦਾ ਸੀ ਕਿ ਮੇਰਾ ਪੁੱਤਰ ਇਸ ਤਰ੍ਹਾਂ ਅਮਰੀਕ ਹਨਾ ਜਦੋਂ ਉਹਨੂੰ ਲਈ ਫਿਰਦਾ ਸੀ ਪਰ ਐਸ਼ ਕਿਹਦੇ ਸਿਰ ਤੇ ਕਰਦਾ ਸੀ ਆਪਣੇ ਪਿਓ ਦੇ ਸਿਰ ਤੇ ਅਮਰੀਕ ਦੇ ਦਾਦੇ ਦੇ ਸਿਰ ਤੇ ਕਮਾਈ ਕਿੱਥੋਂ ਆਉਂਦੀ ਸੀ ਸਿੰਗਾਪੁਰ ਤੋਂ ਜਦੋਂ ਸਿਰ ਤੇ ਪਈ ਨਾ ਫਿਰ ਵੇਖੀ ਦਿਓ ਸਿੱਸਾ ਪਿਓ ਨੂੰ ਪਿਓ ਦੇ ਸਿਰ ਨੂੰ ਜਿਹੜਾ ਸਿੰਗਾਪੁਰ 4 ਪੈਸੇ ਘੱਲੀ ਜਾਂਦਾ ਹੈ ਕਰਤਾਰ ਦਾ ਪਿਤਾ ਕਿੱਥੋਂ ਪੈਸੇ ਭੇਜ ਰਿਹਾ ਸੀ ਸਿੰਗਾਪੁਰ ਤੋਂ ਕਮਾਈ ਭੇਜੀ ਜਾ ਰਿਹਾ ਕਿਉਂਕਿ ਥੋੜਾ ਸਵਾ ਪਿੰਡ ਰਿਹਾ ਸੀ ਚੰਗੀ ਮਿਹਨਤ ਕਰਨ ਵਾਲਾ ਇਨਸਾਨ ਸਿੰਗਾਪੁਰ ਕਿਸੇ ਤਰ੍ਹਾਂ ਉਹਦਾ ਸਬੱਬ ਬਣਿਆ ਉੱਥੋਂ ਕਮਾਈ ਭੇਜਦਾ ਤੇ 2-4 ਸਾਲਾਂ ਬਾਅਦ ਗੇੜਾ ਮਾਰਦਾ ਛੇਤੀ ਨਹੀਂ ਗੇੜਾ ਮਾਰਦਾ ਤੇ ਸੱਚੀ ਪਿਓ ਦੇ ਸਿਰ ਤੇ ਐਸ਼ ਲੈਂਦਾ ਰਿਹਾ ਜ਼ਮੀਨ ਹਿੱਸੇ ਦੀ ਠੇਕੇ ਤੇ ਦੇ ਛੱਡਦਾ ਪਿੰਡ ਦੀਆਂ ਢਾਣੀਆਂ ਦੇ ਵਿੱਚ ਢਾਣੀਆਂ ਮੀਨਸ ਪਿੰਡ ਦੇ ਲੋਕਾਂ ਦੀਆਂ ਟੋਲੀਆਂ ਦੇ ਵਿੱਚ 2 ਘੋੜਾ ਬੋਸਕੀ ਦੀ ਲਿਸ਼ਕ ਦੀ ਕਮੀਜ਼ ਪਾਈ ਮੀਨ ਚਮਕਦੀ ਕਮੀਜ਼ ਪਾਈ ਚਿੱਟੀ ਦੁੱਧ 2 ਘੋੜਾ ਚਿੱਟੀ ਦੁੱਧ ਕਮੀਜ਼ ਪਾਈ ਸਿਰ ਤੇ ਗਾਜਰੀ ਪੱਗ ਬੰਨੀ ਗਾਜਰੀ ਮੀਨਸ ਜਿਵੇਂ ਗਾਜਰ ਦਾ ਰੰਗ ਹੁੰਦਾ ਫਿਰਦਾ ਰਹਿੰਦਾ ਉਹਦੇ ਹੱਥਾਂ ਵਿੱਚ ਤੇਲ ਨਾਲ ਲਿਸ਼ਕਦੀ ਸੰਮਾਂ ਵਾਲੀ ਡਾਂਗ ਵੀ ਹੁੰਦੀ ਹੱਥ ਵਿੱਚ ਡਾਂਗ ਵੀ ਫੜ ਕੇ ਰੱਖਦਾ ਸੀ ਕੌਣ ਜਦੋਂ ਉਸਦਾ ਪਿਤਾ ਕਰਤਾਰ ਜਿਉਂਦਾ ਸੀ ਉਹਦਾ ਇਹੀ ਕੰਮ ਸੀ ਆਪਣੇ ਪਿਤਾ ਦੇ ਸਿਰ ਤੇ ਐਸ਼ ਕਰਦਾ ਰਿਹਾ ਉਹ ਵਕਤ ਯਾਦ ਕਰ ਰਿਹਾ ਅਮਰੀਕ ਉਸਦੇ ਜਾਣ ਤੋਂ ਬਾਅਦ
यार बेली पैसे वाला आदमी कह के उदे तो खांदे रहंदे सन। हुण तुसीं देखो ये संसार दे विच दोस्त मित्र भी खाण पीण तक टिके रहिंदे ने। ਉਹ ਦੋਸਤਾਂ ਮਿੱਤਰਾਂ ਨੂੰ ਪਿੰਡ ਦੇ ਦੋਸਤ ਮਿੱਤਰ ਜਿਹੜੇ ਉਹਦੇ ਬਣੇ ਹੋਏ ਸਨ ਜਿਨ੍ਹਾਂ ਢਾਣੀਆਂ ਵਿੱਚੋਂ ਘੁੰਮਦਾ ਸੀ ਉਹਨਾਂ ਨੂੰ ਨਜ਼ਰ ਆਉਂਦਾ ਸੀ ਕਿ ਕਰਤਾਰ ਦਾ ਪਿਤਾ ਅਮਰੀਕ ਦਾ ਦਾਦਾ ਉਹਨਾਂ ਨੂੰ ਬਾਹਰੋਂ ਕਮਾਈ ਭੇਜ ਰਿਹਾ ਤੇ ਕਮਾਈ ਦੇ ਸਿੱਟੇ ਐਸ਼ ਕਰ ਰਿਹਾ ਤੇ ਉਹਦੇ ਦੋਸਤ ਮਿੱਤਰ ਉਹਦੇ ਅੱਗੇ ਪਿੱਛੇ ਤੁਰੇ ਫਿਰਦੇ ਸਨ। ਦੋਸਤ ਮਿੱਤਰ ਤਾਂ ਖਾਣ ਪੀਣ ਤੱਕ ਹੁੰਦੇ ਨੇ, ਸਵਾਰਥੀ ਹੁੰਦੇ ਨੇ, ਕਹਿ ਕੇ ਖਾਂਦੇ ਰਹਿੰਦੇ। ਅਮਰੀਕ ਨੂੰ ਯਾਦ ਆਉਂਦਾ ਕਿ ਉਸਦੇ ਪਿਓ ਨੇ ਨਿੱਕੇ ਨਿੱਕੇ ਕਈ ਸ਼ੁਗਲ ਪਾਲੇ ਹੋਏ ਸਨ, ਸ਼ੁਗਲ ਵੀ ਸ਼ੌਂਕ ਪਾਲੇ ਹੋਏ ਸਨ। ਉਹਨੂੰ ਸਾਰਾ ਕੁਝ ਯਾਦ ਆ ਗਿਆ ਅਮਰੀਕ ਨੂੰ ਕਿ ਮੇਰਾ ਪਿਤਾ ਕਿਵੇਂ ਐਸ਼ ਕਰਦਾ ਰਿਹਾ ਤੇ ਮੈਂ ਉਹ ਐਸ਼ ਨਹੀਂ ਕੀਤੀ। ਮੈਂ ਤਾਂ ਸੋਚਦਾ ਹੀ ਰਹਿ ਗਿਆ, ਮੈਂ ਤਾਂ ਉਹਦੇ ਵੱਲ ਐਸ਼ ਕਰਦੇ ਵੱਲ ਦੇਖ ਕੇ ਖਿੱਚਦਾ ਹੀ ਰਹਿ ਗਿਆ ਤੇ ਮੈਂ ਦੇਖਦਾ ਰਹਿ ਗਿਆ ਐਸ਼ ਕਰਨ ਤੋਂ ਬਾਅਦ ਵੀ ਉਹਨੇ ਮੇਰੀ ਮਾਂ ਨੂੰ ਕਿੰਨੇ ਕਸ਼ਟ ਦਿੱਤੇ ਨੇ। ਜਗੀਰ ਕੌਰ ਨੂੰ ਕਹਿੰਦਾ ਉਹਨੇ ਸ਼ੁਗਲ ਪਾਲੇ ਹੋਏ ਸਨ, ਛਾਲਾਂ ਮਾਰਨ ਤੇ ਕੋਡੀ ਖੇਡਣ ਤੋਂ ਬਿਨਾਂ ਉਹਨੇ ਵਧੀਆ ਸ਼ਿਕਾਰੀ ਕੁੱਤੇ ਵੀ ਰੱਖੇ ਹੋਏ ਸੀ। ਕਿੰਨੇ? ਕਰਤਾਰ ਨੇ। ਕਹਿੰਦਾ ਉਹ ਢਾਣੀਆਂ ਬੰਨ ਕੇ ਸ਼ਿਕਾਰ ਤੁਰਿਆ ਫਿਰਦਾ ਸੀ, ਸ਼ਿਕਾਰ ਹੀ ਕਰਦਾ ਰਹਿੰਦਾ ਸੀ ਸਾਰਾ ਦਿਨ, ਕੋਈ ਕੰਮ ਕਾਜ ਨਹੀਂ ਸੀ ਕਰਦਾ। ਐਸ਼ੀ ਪੱਠਾ ਸੀ, ਕਹਿੰਦੇ ਗੁਲਸ਼ਰੇ ਉਡਾਉਂਦਾ ਸੀ। ਕਿਹਦੀ ਕਮਾਈ ਤੇ? ਆਪਣੇ ਪਿਤਾ ਦੀ ਕਮਾਈ। ਕਿੱਥੋਂ ਆਉਂਦੀ ਸੀ? ਸਿੰਗਾਪੁਰ। ਉਦੋਂ ਅਜੇ ਨਵੀਆਂ ਖਾਦਾਂ ਤੇ ਬੀਜ ਤੁਰੇ ਨਹੀਂ ਸਨ, ਇਸ ਲਈ ਕਰਤਾਰ ਸਿੰਘ ਨੂੰ ਜ਼ਮੀਨ ਖਰੀਦਣ ਦਾ ਕੋਈ ਲਾਲਚ ਹੀ ਨਹੀਂ ਸੀ। ਕਹਿੰਦਾ ਉਹ ਇੱਕ ਸਮਾਂ ਸੀ ਕਿ ਅਜੇ ਖਾਦਾਂ ਵਾਲਾ ਸਮਾਂ ਨਹੀਂ ਸੀ ਆਇਆ, ਵਿਗਿਆਨਕ ਖੇਤੀ ਨਹੀਂ ਸੀ ਹੋਈ। ਇਹਦਾ ਭਾਵ ਇਹ ਹੈ, ਵਿਗਿਆਨਕ ਖੇਤੀ ਜਦੋਂ ਹੋਈ ਹੈ ਤੇ ਬੀਜ ਤਰ੍ਹਾਂ ਤਰ੍ਹਾਂ ਦੇ ਆਏ ਹੈ, ਤਾਂ ਵਿਗਿਆਨਕ ਸੋਝੀ ਆਈ ਖੇਤੀ ਕਰਨ ਦੀ। ਤੇ ਕਹਿੰਦਾ ਕਰਤਾਰ ਤਾਂ ਅੱਗੇ, ਮੇਰਾ ਪਿਤਾ ਜਿਹੜਾ ਸੀ ਐਸ਼ ਪ੍ਰਸਤੀ ਵਿੱਚ ਸੀ, ਉਹਨੂੰ ਕੋਈ ਜ਼ਮੀਨ ਲੈਣ ਦਾ ਲਾਲਚ ਹੀ ਨਹੀਂ ਸੀ, ਕੋਈ ਬਹੁਤੀ ਆਮਦਨ ਦਾ ਵਸੀਲਾ ਵੀ ਨਹੀਂ ਸੀ ਬਣਾ ਰਿਹਾ ਕਿ ਅੱਗੋਂ ਮੈਂ ਬੱਚਿਆਂ ਦਾ ਫਿਊਚਰ ਬਣਾਉਣਾ। ਪਿਤਾ ਹੁੰਦੇ ਨੇ ਸਿਆਣੇ ਸਮਝਦਾਰ ਕਿ ਮੈਂ ਆਪਣੇ ਬੱਚਿਆਂ ਦੇ ਲਈ ਪੂੰਜੀ ਜੋੜਨੀ ਹੈ, ਜ਼ਮੀਨਾਂ ਬਣਾਉਣੀ ਹੈ, ਤਾਂ ਜੋ ਜੇ ਮੈਂ ਜ਼ਿੰਦਗੀ ਤੋਂ ਚਲਾ ਵੀ ਜਾਵਾਂ ਮੇਰੇ ਬੱਚੇ ਇਹ ਤਾਂ ਕਹਿਣ ਸਾਡੇ ਪਿਤਾ ਨੇ ਸਾਡੇ ਲਈ ਬਹੁਤ ਕੁਛ ਬਣਾਇਆ, ਸਾਨੂੰ ਕੋਈ ਫਿਕਰ ਨਹੀਂ ਹੈ। ਪਰ ਇੱਥੇ ਤਾਂ ਪਿਤਾ ਸਾਰੇ ਹੀ ਜ਼ਿੰਦਗੀ ਐਸ਼ ਕਰਦਾ ਰਿਹਾ। ਸ਼ਾਇਦ ਉਂਝ ਵੀ ਬਹੁਤੀ ਕਮਾਈ, ਬਹੁਤੀ ਆਮਦਨ ਕਮਾਉਣ ਵੱਲ ਉਹਦਾ ਰੁਝਾਨ ਹੀ ਨਹੀਂ ਸੀ। ਕਿਹਦਾ? ਪਿਤਾ ਦਾ। ਇਹ ਸਾਰੀਆਂ ਗੱਲਾਂ ਉਹਨੂੰ ਯਾਦ ਆਉਂਦੀਆਂ ਪਿਤਾ ਦੇ ਜਾਣ ਤੋਂ ਬਾਅਦ। ਇੰਝ ਪਿਓ ਵੀ ਪਿਓ ਦੇ ਭੇਜੇ ਪੈਸਿਆਂ ਤੇ ਗੁਲਸ਼ਰੇ ਉਡਾਉਂਦਾ ਰਹਿੰਦਾ, ਮੀਨਸ ਅਮਰੀਕ ਦੇ ਦਾਦੇ ਦੇ ਪੈਸਿਆਂ ਤੇ। ਪਰ ਪਿੰਡ ਵਿੱਚ ਉਹਦੀ ਇੱਜ਼ਤ ਬੜੀ ਬਣੀ ਹੋਈ ਸੀ ਕਿਉਂਕਿ ਵਧੀਆ ਖਿਡਾਰੀ ਵੀ ਸੀ, ਚਿੱਟੇ ਕੱਪੜਿਆਂ ਦੇ ਕਰਕੇ, ਪੈਸੇ ਵਾਲੇ ਦਾ ਪੁੱਤ ਹੋਣ ਕਰਕੇ, ਤੇ ਨਾਲ ਚਾਰ ਬੰਦੇ ਡਾਂਗਾਂ ਵਾਲੇ ਫੜ ਕੇ ਤੁਰਨ ਵਾਲੇ ਕਰਕੇ ਅਮਰੀਕ ਦੇ ਪਿਓ ਦੇ ਨਾਲ। ਜਦੋਂ ਅਮਰੀਕ ਵੀ ਆਪਣੇ ਪਿਓ ਨਾਲ ਤੁਰਦਾ ਨਾ, ਤਾਂ ਜਿਹੜੇ ਪਿਓ ਦੇ ਯਾਰ ਮਿੱਤਰ ਸਨ ਉਹਨੂੰ ਪਿਆਰ ਕਰਦੇ, ਲੜਾਉਂਦੇ ਰਹਿੰਦੇ ਸਨ। ਲੜਾਉਂਦੇ ਦਾ ਮਾਹ ਇੱਥੇ ਲੜਨਾ ਨਹੀਂ ਹੈ, ਡੱਡੇ ਨਾਲ ਹੈ, ਲੜਾਉਂਦੇ ਮੀਨਸ ਲਾਡ ਕਰਦੇ। ਅਮਰੀਕ ਨੂੰ ਉਹ ਸਮਾਂ ਯਾਦ ਆਉਂਦਾ ਹੈ ਕਿ ਜਦੋਂ ਉਸਦਾ ਪਿਓ ਆਪਣੇ ਪਿਤਾ ਦੇ ਸਿਰ ਤੇ ਐਸ਼ ਕਰਦਾ, ਗੁਲਸ਼ਰੇ ਉਡਾਉਂਦਾ, ਪਿੰਡ ਦੀਆਂ ਢਾਣੀਆਂ ਵਿੱਚ ਤੁਰਿਆ ਫਿਰਦਾ, ਤੇ ਜਦੋਂ ਨਾਲ ਅਮਰੀਕ ਵੀ ਨਾਲ ਲੈ ਜਾਂਦਾ ਨਾ ਆਪਣੇ ਛੋਟੇ ਪੁੱਤਰ ਨੂੰ। ਛੋਟਾ ਪੁੱਤਰ ਵੀ ਉਸ ਸਮੇਂ ਅਮਰੀਕ ਹੀ ਸੀ, ਉਸ ਤੋਂ ਬਾਅਦ ਹੋਇਆ ਉਹਦਾ ਮਹਿੰਦਰ। ਕਹਿੰਦਾ ਸਾਰੇ ਉਹਨੂੰ ਵੀ ਬੜਾ ਪਿਆਰ ਕਰਦੇ ਅਮਰੀਕ ਨੂੰ, ਕਿਹਾ ਜੀ ਕਰਤਾਰ ਦਾ ਪੁੱਤਰ ਹੈ, ਕਿਉਂਕਿ ਦੋਸਤ ਮਿੱਤਰ ਤਾਂ ਖਾਣ ਪੀਣ ਵਾਲੇ ਹੈ। ਅਮਰੀਕ ਦੀ ਦਾਦੀ ਕਰਤਾਰ ਸਿੰਘ ਨੂੰ ਇੰਝ ਢਾਣੀਆਂ ਵਿੱਚ ਫਿਰਨ ਤੋਂ ਵਰਜਦੀ। ਅਮਰੀਕ ਦੀ ਦਾਦੀ ਮੀਨਸ ਕਰਤਾਰ ਦੀ ਮਾਂ। ਕਰਤਾਰ ਦਾ ਪਿਤਾ ਸਿੰਗਾਪੁਰ ਗਿਆ ਤੇ ਦਾਦੀ ਤਾਂ ਨਾਲ ਰਹਿੰਦੀ ਹੈ ਨਾ, ਪਰ ਉਹ ਤਾਂ ਕਿਸੇ ਪਰਵਾਹ ਹੀ ਨਹੀਂ ਕਰਦਾ, ਨਾ ਦਾਦੀ ਦੀ ਨਾ ਪਤਨੀ ਦੀ। ਦਾਦੀ ਮੀਨਸ ਕਿਹਦੀ? ਅਮਰੀਕ ਦੀ ਦਾਦੀ। ਆਪਣੀ ਮਾਂ ਦੀ ਪਰਵਾਹ ਨਹੀਂ ਸੀ ਕਰਦਾ, ਮਾਂ ਰੋਕਦੀ ਸੀ ਕਿ ਦੇਖ ਤੇਰਾ ਪਿਓ ਸਿੰਗਾਪੁਰ ਗਿਆ, ਉੱਥੋਂ ਪੈਸੇ ਭੇਜ ਰਿਹਾ ਇਹਨੂੰ, ਅਜਾਈ ਨਾ ਗਵਾ। ਮਾਵਾਂ ਜਿਵੇਂ ਨਸੀਹਤ ਦਿੰਦੀਆਂ ਨੇ ਬੱਚਿਆਂ ਨੂੰ, ਪਤਨੀ ਦੀ ਤਾਂ ਜ਼ਰੂਰਤ ਹੀ ਨਹੀਂ ਸੀ ਨਾ ਉਹਦੇ ਅੱਗੇ ਬੋਲਣ ਦੀ। ਪਤਨੀ ਨੂੰ ਉਹਨੇ ਦਬਾ ਕੇ ਰੱਖਿਆ ਹੋਇਆ ਸੀ ਕਰਤਾਰ ਸਿੰਘ ਨੇ। ਉਸ ਅੱਗੇ ਉਭਾਸਰੇ, ਕਹਿੰਦਾ ਕੁਝ ਬੋਲੇ। ਉਭਾਸਰੀ ਮੀਨਸ ਬੋਲੇ, ਉਹਦੀ ਤਾਂ ਬੋਲਣ ਦੀ ਹਿੰਮਤ ਹੀ ਨਹੀਂ ਹੈ। ਪਤਨੀ ਨੂੰ ਤਾਂ ਉਹ ਕੁਝ ਜਾਣਦਾ ਹੀ ਨਹੀਂ ਸੀ, ਮਾਂ ਦੀ ਗੱਲ ਦੀ ਵੀ ਪਰਵਾਹ ਨਹੀਂ ਸੀ ਕਰਦਾ। ਇਹ ਸਭ ਕੁਝ ਕੌਣ ਸੋਚ ਰਿਹਾ ਬੇਟੇ? ਅਮਰੀਕ। ਕਿਹਦੇ ਜਾਣ ਤੋਂ ਬਾਅਦ? ਆਪਣੇ ਪਿਤਾ ਦੇ ਚਲੇ ਜਾਣ ਤੋਂ ਬਾਅਦ ਦੁਨੀਆਂ ਤੋਂ ਚਲਾ ਗਿਆ। ਕਾਰਨ ਵੀ ਕੀ ਬਣਿਆ? ਸ਼ਰਾਬ, ਅਫੀਮ, ਨਸ਼ੇ, ਸਿਗਰਟ, ਤਰ੍ਹਾਂ ਤਰ੍ਹਾਂ ਦੀਆਂ ਭੈੜੀਆਂ ਵਾਦੀਆਂ ਲਾਈਆਂ ਹੋਈਆਂ ਸਨ ਕਿੰਨੇ ਕਰਤਾਰ ਨੇ। ਹੁਣ ਉਹਨੂੰ ਸਾਰਾ ਸਮਾਂ ਯਾਦ ਆ ਰਿਹਾ। ਇਹ ਅਮਰੀਕ ਹੁਣ ਸਾਰੀ ਕਹਾਣੀ ਵਿੱਚ ਕੀ ਹੈ? ਉਸਦਾ ਬਿਤਾਇਆ ਹੋਇਆ ਸਮਾਂ ਵਿਚਾਰਦਾ ਹੈ ਕਿ ਇੱਦਾਂ ਦਾ ਉਸਦਾ ਪਿਤਾ ਸੀ। ਪਤਨੀ ਦੀ ਤਾਂ ਜ਼ਰੂਰਤ ਨਹੀਂ ਸੀ, ਜਨਾਨੀਆਂ ਦਾ ਕੀ ਕੰਮ ਹੈ ਬੰਦਿਆਂ ਦੇ ਮਾਮਲਿਆਂ ਚ ਦਖਲ ਦੇਣ ਦਾ। ਕਹਿੰਦਾ ਇੱਦਾਂ ਉਹਨੇ ਰੋਹ ਪਾ ਕੇ ਰੱਖਿਆ ਸੀ ਆਪਣੀ ਪਤਨੀ ਦੇ। ਉਹਨਾਂ ਦਾ ਇਹ ਵਿਚਾਰ ਸੀ। ਕਿਹਦਾ ਵਿਚਾਰ ਸੀ? ਕਰਤਾਰ ਦਾ।
ਤੇ ਇੰਜ ਦਿਨ ਗੁਜ਼ਰਦੇ ਗਏ। ਅਮਰੀਕ ਦਾ ਦਾਦਾ 2-4 ਸਾਲਾਂ ਬਾਅਦ ਆਉਂਦਾ ਸੀ। ਵਨ ਮਾਰਕ ਕੁਐਸਚਨ ਨੋਟ ਕਰੋ, ਅਮਰੀਕ ਦਾ ਦਾਦਾ ਬਾਹਰੋਂ ਜਿਹੜਾ ਕਮਾਈ ਭੇਜਦਾ ਸੀ, ਜਿਸ ਤੇ ਕਮਾਈ ਦੇ ਸਿਰ ਤੇ ਅਮਰੀਕ ਦਾ ਪਿਤਾ ਕਰਤਾਰ ਐਸ਼ ਕਰਦਾ ਰਿਹਾ, ਗੁਲਸ਼ਰੇ ਉਡਾਉਂਦਾ ਰਿਹਾ, ਤੇ ਉਸਦਾ ਦਾਦਾ ਕਿੰਨੇ ਸਾਲਾਂ ਬਾਅਦ ਇੱਧਰ ਆਉਂਦਾ ਹੁੰਦਾ ਸੀ, 2-4 ਸਾਲਾਂ ਬਾਅਦ ਘੁੰਮਣ ਫਿਰਨ ਆਉਂਦਾ ਸੀ। ਕਦੀ ਆਉਂਦਾ ਕੋਈ ਕਮਰਾ ਪਵਾ ਜਾਂਦਾ, ਕੋਈ ਕੋਠੇ ਦੀ ਛੱਤ ਬਣਾ ਜਾਂਦਾ। ਅਮਰੀਕ ਦੇ ਜੰਮਣ ਤੇ ਜਦੋਂ ਆਇਆ ਤਾਂ 2 ਕੋਠੜੀਆਂ ਅੱਗੇ ਸੂਫਾ ਤੇ ਅੱਗੇ ਬਰਾਂਡਾ ਛਤਵਾ ਕੇ ਉੱਪਰ ਚੁਬਾਰਾ ਪਾ ਕੇ ਗਿਆ ਸੀ। ਕਹਿੰਦਾ ਜਦੋਂ ਅਮਰੀਕ ਪੈਦਾ ਹੋਇਆ ਸੀ ਨਾ, ਆਪਣੇ ਬਾਰੇ ਦੱਸਦਾ ਤਾਂ ਮੇਰਾ ਦਾਦਾ ਬਾਹਰੋਂ ਆਇਆ ਸੀ ਤਾਂ 2 ਕਮਰੇ ਬਣਵਾ ਕੇ ਗਿਆ ਸੀ, ਸੂਫਾ ਮੀਨਸ ਬਾਹਰ ਬਰਾਂਡਾ ਵੀ, ਕੋਰੀਡੋਰ ਵੀ ਬਣਾ ਗਿਆ ਸੀ, 1 ਚੁਬਾਰਾ ਵੀ ਪਾ ਗਿਆ। ਉਹ ਕਰਤਾਰ ਨੂੰ ਬਥੇਰਾ ਸਮਝਾ ਕੇ ਗਿਆ ਸੀ, ਫਜ਼ੂਲ ਖਰਚੀ ਨਾ ਕਰਿਆ ਕਰ, ਫਜ਼ੂਲ ਖਰਚੀ ਵਿੱਚ ਪੈਸਾ ਘੱਟ ਉਡਾਇਆ ਕਰ। ਪਰ ਉਹ ਕਿਸੇ ਦੀ ਸੁਣਦਾ ਸੀ? ਜਦੋਂ ਵੀ ਦਾਦਾ ਜੀ ਕਹਿੰਦਾ ਮੇਰੇ ਆਉਂਦੇ ਸੀ, ਸਮਝਾ ਕੇ ਜਾਂਦੇ ਸੀ, ਪਰ ਮੇਰਾ ਪਿਤਾ ਕਿੱਥੇ ਸਮਝੇ? ਨਾ ਉਹ ਆਪਣੀ ਪਤਨੀ ਦੀ ਕੋਈ ਗੱਲ ਮੰਨਦਾ, ਨਾ ਆਪਣੀ ਮਾਂ ਦੀ। ਕੋਈ ਜ਼ਮੀਨ ਹੋਰ ਖਰੀਦ ਲਵੇ, ਉਹ ਦੱਸਦਾ ਕਿਵੇਂ ਹੋ ਰੋਟੀ ਤੋਂ ਆਤਰੂ ਹੋ ਕੇ ਕਰਜ਼ੇ ਹੇਠਾਂ ਦੱਬੇ ਜਾਣ ਤੇ ਜ਼ਮੀਨ ਗਹਿਣੇ ਪਾ ਜਾਣ ਤੇ ਘਰੋਂ ਨਿਕਲਿਆ ਸੀ, ਤੇ ਕਿਵੇਂ ਉਸਨੇ ਹੌਲੀ ਹੌਲੀ ਗਹਿਣੇ ਪਈ ਸਾਰੀ ਪਹਿਲੀ ਛੁਡਵਾਈ ਸੀ। ਉਹ ਬਾਹਰਲੇ ਮੁਲਕ ਕੌਣ ਦੱਸਦਾ? ਦਾਦਾ ਦੱਸਦਾ ਸੀ ਜਦੋਂ ਆਉਂਦਾ ਸੀ ਕਿ ਕਹਿੰਦਾ ਕੀ ਦੱਸਦਾ ਹੁੰਦਾ ਸੀ ਦਾਦਾ ਕਿ ਕਿੰਨੀਆਂ ਉਹਨੇ ਮਿਹਨਤਾਂ ਕੀਤੀਆਂ ਜ਼ਿੰਦਗੀ ਚ, ਕਿੱਦਾਂ ਉਹਨੇ ਪੈਸਾ ਜੋੜਿਆ, ਕਿੱਦਾਂ ਉਹਨੇ ਜ਼ਮੀਨ ਜਾਇਦਾਦਾਂ ਬਣਾਈਆਂ, ਕਿੱਦਾਂ ਉਹਨੇ ਪਹਿਲੀ ਜਿਹੜੀ ਜ਼ਮੀਨ ਕਰਜ਼ੇ ਕਰਕੇ ਦੱਬੀ ਹੋਈ ਸੀ ਉਹ ਛੁਡਵਾਈ ਵੀ। ਇਹ ਦਾਦੇ ਦੀਆਂ ਗੱਲਾਂ ਵੀ ਉਹਨੂੰ ਯਾਦ ਆਉਂਦੀਆਂ। ਪਰ ਫਿਰ ਇਹ ਪਿਤਾ ਇੰਨਾ ਭੈੜੀਆਂ ਆਦਤਾਂ ਦਾ ਸ਼ਿਕਾਰ ਨੇ ਹੋਇਆ ਕਿ ਜ਼ਮੀਨ ਫਿਰ ਗਹਿਣੇ ਪਾ ਦਿੱਤੀ। ਉਹ ਬਾਹਰਲੇ ਮੁਲਕਾਂ ਵਿੱਚ ਕੰਮ ਦੀ ਕਦਰ ਬਾਰੇ ਵਿਚਾਰ ਦਿੰਦਾ ਕਿ ਬਾਹਰਲੇ ਮੁਲਕਾਂ ਵਿੱਚ ਕੰਮ ਦੀ ਬੜੀ ਕਦਰ ਹੈ। ਕੌਣ ਦਿੰਦਾ ਵਿਚਾਰ? ਅਮਰੀਕ ਦਾ ਦਾਦਾ, ਜੋ ਕਿ ਸਿੰਗਾਪੁਰ ਰਹਿ ਰਿਹਾ ਸੀ, ਜਿੱਥੇ ਨਿੱਕੇ ਤੋਂ ਨਿੱਕੇ ਕੰਮ ਵਿੱਚ ਕੋਈ ਨਮੋਸ਼ੀ ਨਹੀਂ ਸਮਝੀ ਜਾਂਦੀ। ਦਾਦਾ ਆ ਕੇ ਇੱਥੇ ਸਮਝਾਉਂਦਾ ਹੈ ਕਿ ਕੋਈ ਵੀ ਨਿੱਕੇ ਤੋਂ ਨਿੱਕਾ ਕੰਮ ਵੀ ਬਾਹਰਲੇ ਮੁਲਕ ਕਰੋ, ਉਹਦੀ ਇੱਜ਼ਤ ਹੈ, ਕੋਈ ਨਮੋਸ਼ੀ ਨਹੀਂ ਹੈ। ਜਿੱਥੇ ਫੋਕੀ ਫੂਫਾਂ ਦੇ ਤਾਂ ਕੋਈ ਅਰਥ ਹੀ ਨਹੀਂ ਹੈ, ਜਦਕਿ ਸਾਡੇ ਇੰਡੀਆ 'ਚ ਫੋਕੀ ਫੂਫਾਂ ਮਾਰ ਗਈ, ਲਗਜ਼ਰੀਜ਼ ਮਾਰ ਗਏ ਹਾਂ, ਸ਼ੇਖੀਆਂ ਮਾਰ ਗਏ ਹਾਂ, ਆਪਣੇ ਪੱਲੇ ਭਾਵੇਂ ਕੁਝ ਵੀ ਨਾ ਹੋਵੇ। ਇੱਥੋਂ ਦੇ ਲੋਕ ਕੀ ਕਰਦੇ ਨੇ? ਕਰਜ਼ੇ ਲੈ ਕੇ ਵਿਆਹ ਸ਼ਾਦੀਆਂ ਵੱਡੇ ਵੱਡੇ ਪੈਲਸਾਂ ਵਿੱਚ ਕਰਨੀਆਂ, 4 ਰਿਸ਼ਤੇਦਾਰਾਂ ਵਿੱਚ ਜਿਹੜੇ ਆ ਆਕੜ ਕੇ ਦਿਖਾਉਣਾ। ਕਹਿੰਦਾ ਬਾਹਰਲੇ ਮੁਲਕਾਂ 'ਚ ਜਿਹਾ ਨਹੀਂ। ਅਮਰੀਕ ਨੂੰ ਯਾਦ ਆਉਂਦਾ ਹੈ, ਅਮਰੀਕ ਨੂੰ ਯਾਦ ਸੀ ਕਿ ਜਦੋਂ ਉਸਦਾ ਦਾਦਾ ਆਖਰੀ ਵਾਰੀ ਆਇਆ ਸੀ ਤਾਂ ਉਸਨੇ ਪਿਓ ਨੂੰ ਆਖਿਆ ਸੀ। ਹੁਣ ਉਹ ਸਮਾਂ ਯਾਦ ਆਉਂਦਾ ਅਮਰੀਕ ਨੂੰ, ਕੀ ਆਖਿਆ ਸੀ? ਉਹ ਕਰਤਾਰ ਸਿਆਂ, ਜਦੋਂ ਮੈਂ ਆਉਂਦਾ ਸੋਚਦਾ ਤੇਰੇ ਨਾਲ ਕੋਈ ਦਿਲ ਦੀ ਗੱਲ ਕਰਾਂ, ਪਰ ਤੂੰ ਕਿਤੇ ਵਿਹਲੇ ਵਿਹਲੇ ਵਿਹਲੇ, ਇੱਕ ਵਿਹਲੇ ਆ ਇੱਕ ਵਿਹਲੇ, ਕੋਈ ਸਮਾਂ ਤਾਂ ਕੱਢ ਸੋਫੀ ਹੋਣ ਵਾਲੀ ਹਾਲਤ ਵਿੱਚ। ਤੂੰ ਤਾਂ ਹਮੇਸ਼ਾ ਸਵੇਰ ਚੜ੍ਹਦਿਆਂ ਹੀ ਸ਼ਰਾਬ ਵਿੱਚ ਗੁੱਟ ਹੋ ਜਾਂਦਾ, ਮੈਂ ਤੇਰੇ ਨਾਲ ਦਿਲ ਦੀ ਗੱਲ ਕੀ ਕਰਾਂ? ਕਹਿੰਦਾ ਮੈਨੂੰ ਉਹ ਵਕਤ ਯਾਦ ਆਉਂਦਾ ਜਦੋਂ ਮੇਰਾ ਦਾਦਾ ਬਾਹਰੋਂ ਆਉਂਦਾ ਸੀ। ਅਮਰੀਕ ਕਹਿੰਦਾ ਕਰ ਤੂੰ ਜਿਹੜੀ ਕਰਨੀ ਹੈ, ਤੇਰੀ ਨਹੀਂ ਤਾਂ ਹੋਰ ਕਿਹਦੀ ਮੰਨੀ ਆ, ਤੇਰੇ ਸਿੱਤੇ ਬਜ਼ੁਰਗ ਐਸ਼ਾਂ ਕਰਦੇ ਆ। ਕਹਿੰਦਾ ਤੂੰ ਕਰ ਜਿਹੜੀ ਗੱਲ ਕਰਨੀ ਹੈ। ਕਹਿੰਦਾ ਉਹਨੇ ਗੱਲ ਹੀ ਨਹੀਂ ਸੀ ਸੁਣਨੀ, ਬਸ ਕਹਿ ਦੇਣਾ। ਪਰ ਕਰਤਾਰ ਸਿੰਘ ਨੇ ਨਾ ਹੀ ਮਕਾਨ ਕਲੀ ਕਰਾਏ ਸਨ, ਕਿਉਂਕਿ ਦੇਖੋ ਪਿੰਡਾਂ 'ਚ ਜਿਹੜੇ ਘਰ ਹੁੰਦੇ ਨੇ ਉਹ ਪੇਂਟ ਨਹੀਂ ਹੁੰਦੇ, ਕਲੀ ਹੁੰਦੀ ਹੈ, ਵਾਈਟ ਵਾਸ਼ ਜਿਹਨੂੰ ਕਹਿੰਦੇ ਨੇ। ਨਾ ਕਲੀ ਕਰਾਏ ਸਨ, ਨਾ ਹੀ ਜ਼ਮੀਨ ਖਰੀਦੇ ਸੀ। ਕਰਤਾਰ ਨੇ ਕੁਛ ਨਹੀਂ ਕੀਤਾ, ਉਹਨੇ ਸਿਰਫ ਐਸ਼ ਕੀਤੀ ਆਪਣੇ ਪਿਤਾ ਦੇ ਸਿਰ ਤੇ, ਜਿਹੜਾ ਪਿਤਾ ਸਿੰਗਾਪੁਰ ਤੋਂ ਕਮਾਈ ਭੇਜੀ ਜਾ ਰਿਹਾ ਸੀ। ਉਦੋਂ ਹੀ ਛੁੱਟੀ ਕੱਟ ਕੇ ਗਿਆ ਉਹਦਾ ਪਿਓ, 3-4 ਮਹੀਨੇ ਚੜ੍ਹਾਈ ਕਰ ਗਿਆ। ਹੱਸੇ ਖੇਡਦੇ ਕਰਤਾਰ ਸਿੰਘ ਦੇ ਸਿੰਘਾਂ ਤੇ ਸਿਰ ਤੇ ਪੈ ਗਈ। ਹੁਣ ਉਹ ਪਿਤਾ ਚੜ੍ਹਾਈ ਕਰਕੇ ਨਾ ਜਦੋਂ ਗਿਆ ਉੱਥੇ, ਉਹ ਚੱਲ ਵਸੇ, ਕਮਾਈ ਆਉਣੀ ਬਾਹਰੋਂ ਬੰਦ ਹੋ ਗਈ। ਜਦੋਂ ਤੱਕ ਕਮਾਈ ਆਉਂਦੀ ਸੀ ਕਰਤਾਰ ਸਿੰਘ ਐਸ਼ ਕਰੀ ਜਾਂਦਾ ਸੀ, ਹੁਣ ਜਦੋਂ ਪਿਤਾ ਚੱਲ ਵਸਿਆ, ਅਮਰੀਕ ਦਾ ਦਾਦਾ ਚੱਲ ਵਸਿਆ ਤੇ ਕਮਾਈ ਆਉਣੀ ਬਾਹਰੋਂ, ਪੈਸਾ ਆਉਣਾ ਇੱਕਦਮ ਬੰਦ ਹੋ ਗਿਆ। ਰਿਸ਼ਤੇਦਾਰਾਂ ਤੇ ਸੱਜਣਾ ਮਿੱਤਰਾਂ ਨੇ ਉਸਨੂੰ ਸਲਾਹ ਦਿੱਤੀ ਕਿ ਉਹ ਬੰਦਾ ਰੱਖ ਕੇ ਵਾਹੀ ਕਰਵਾਏ ਤਾਂ ਹੀ ਗੁਜ਼ਾਰਾ ਚੱਲੇਗਾ, ਕਿ ਇੱਕ ਬੰਦਾ ਵੀ ਰੱਖਣਾ ਪੈਂਦਾ ਕੰਮ ਆ ਰੱਖੇ, ਕਿਉਂਕਿ ਅਮਰੀਕ ਹੈ ਜਿਹੜਾ ਉਹਨੇ ਪੜ੍ਹ ਲਿਖੇ ਸਰਕਾਰੀ ਮੁਲਾਜ਼ਮ ਬਣਨਾ। ਅਮਰੀਕ ਨੂੰ ਇਹ ਵੀ ਕੱਲ ਵਾਂਗ ਯਾਦ ਸੀ, ਅਮਰੀਕ ਹਰ ਗੱਲ ਯਾਦ ਕਰ ਰਿਹਾ ਕਿ ਉਸਦਾ ਪਿਓ ਤੇ ਮਾਮਾ ਬਿਕਾਨੇਰ ਤੋਂ ਬਲਦਾਂ ਦੀ ਇੱਕ ਵਧੀਆ ਜੋੜੀ ਖਰੀਦ ਕੇ ਲਿਆਏ ਸਨ, ਕੀ ਕਰਨ ਲਈ? ਖੇਤੀ ਕਰਨ ਲਈ, ਵਾਹੀ ਕਰਨ ਲਈ। ਪਿਤਾ ਦੇ ਚਲੇ ਜਾਣ ਤੋਂ ਬਾਅਦ ਮੀਨਸ ਕਰਤਾਰ ਸਿੰਘ ਥੋੜਾ ਜਿਹਾ ਜ਼ਿੰਮੇਵਾਰ ਹੋਣ ਲੱਗਾ ਸੀ, ਪਰ ਭੈੜੀਆਂ ਅਲਾਮਤਾਂ ਨਹੀਂ ਨਾ ਉਹਨੇ ਛੱਡੀਆਂ, ਸ਼ਰਾਬ ਤੇ ਨਸ਼ੇ ਨਹੀਂ ਛੱਡੇ, ਜ਼ਿੰਮੇਵਾਰੀ ਤਾਂ ਪੈ ਗਈ ਉਹਦੇ ਸਿਰ ਤੇ। ਦਾਦਾ ਚੱਲ ਵਸਿਆ ਅਮਰੀਕ ਦਾ, ਜਦੋਂ ਲਿਸ਼ ਲਿਸ਼ ਕਰਦੇ ਚਿੱਟੇ ਦੁੱਧ ਪਿੰਡਿਆਂ ਵਾਲੇ ਬਲਦ, ਜਦੋਂ ਅਮਰੀਕ ਦੇ ਨਾਨਕੇ ਜੁੱਪੇ ਸਨ ਤਾਂ ਉਹਨਾਂ ਦੀ ਜੋਗ ਜਿੱਤ ਕੇ ਮੁੜੀ ਸੀ।
ਕਹਿੰਦਾ ਜਦੋਂ ਲੈ ਕੇ ਗਏ ਨਾ ਉੱਥੇ ਜੋ ਜਿੱਤ ਕੇ ਮੁੜੇ ਸਨ ਜਿਹੜੀ ਟੋਲੀ ਪੂਰੀ ਜਿਹੜੀ ਉਹਨੇ ਸੋਰੀ ਪੇਅਰ ਜਿਹੜਾ ਜੋੜਾ ਮੰਗਾਇਆ ਸੀ ਇੰਨੀ ਵਧੀਆ ਲਿਸ਼ ਲਿਸ਼ ਕਰਦੇ ਉਹਨੇ ਬਲਦਾਂ ਦੀ ਜੋੜੀ ਮੰਗਾਈ ਸੀ ਭਾਵੇਂ ਘਰ ਦੀ ਜ਼ਿੰਮੇਵਾਰੀ ਕਰਤਾਰ ਸਿੰਘ ਤੇ ਪੈ ਗਈ ਹੁਣ ਕਰਤਾਰ ਸਿੰਘ ਦੇ ਸਿੱਤੇ ਜ਼ਿੰਮੇਵਾਰੀ ਪੈ ਗਈ ਸੀ ਕਿਉਂਕਿ ਬਾਹਰੋਂ ਆਉਣੀ ਕਮਾਈ ਬੰਦ ਹੋ ਗਈ ਸੀ ਕਿਉਂਕਿ ਜਦੋਂ ਤੱਕ ਦਾਦੇ ਦੀ ਕਰਤਾਰ ਸਿੰਘ ਦੇ ਪਿਤਾ ਦੀ ਕਮਾਈ ਆਉਂਦੀ ਸੀ ਤਾਂ ਕਿਸੇ ਨੂੰ ਕੋਈ ਫਿਕਰ ਨਹੀਂ ਸੀ ਕੋਈ ਫਿਕਰ ਫਾਕਾ ਨਹੀਂ ਸੀ ਕੋਈ ਚਿੰਤਾ ਨਹੀਂ ਸੀ ਪਰ ਫਿਰ ਵੀ ਉਹ ਆਪਣੇ ਕੱਪੜੇ ਚਿੱਟੇ ਦੁੱਧ ਧੋਤੇ ਰੱਖਦਾ ਕੌਣ ਕਰਤਾਰ ਸਿੰਘ ਉਹਦੇ ਤੇ ਜ਼ਿੰਮੇਵਾਰੀ ਪੈ ਗਈ ਪਰ ਉਹਦੇ ਚੱਲਣ ਫਿਰਨ ਚ ਸਾਫ਼ ਸੁਥਰਾ ਰਹਿਣ ਚ ਕੋਈ ਬਲ ਨਹੀਂ ਪਿਆ ਉਹਦੀ ਜੁੱਤੀ ਹਮੇਸ਼ਾ ਲਿਸ਼ਕਦੀ ਰਹਿੰਦੀ ਬੰਦਾ ਰੱਖ ਕੇ ਵਾਹੀ ਵੀ ਕਰਵਾਉਂਦਾ ਬੰਦਾ ਵੀ ਰੱਖ ਲਿਆ ਕਾਮਾ ਵੀ ਰੱਖ ਲਿਆ ਆਪ ਪੱਠੇ ਲਿਆ ਛੱਡਦਾ ਪੱਠਾ ਪੱਠੇ ਕੀ ਹੁੰਦੇ ਨੇ ਪਸ਼ੂਆਂ ਦਾ ਚਾਰਾ ਫਿਰ ਖੁੰਡਾਂ ਤੇ ਬਹਿ ਛੁੱਟਦਾ ਖੁੰਡਾਂ ਤੇ ਮੀਨਸ ਕਿੱਕਰ ਤੇ ਰੁੱਖਾਂ ਤੇ ਬਹਿ ਕੇ ਜਿਵੇਂ ਮੁੰਡੇ ਖੁੰਡੇ ਬਹਿ ਜਾਂਦੇ ਆ ਨਾ ਰੁੱਖ ਤੇ ਬੈਠ ਕੇ ਗੱਲਾਂ ਬਾਤਾਂ ਕਰਨੀਆਂ ਆਪਣਾ ਢਾਣੀਆਂ ਦੇ ਵਿੱਚ ਫਿਰ ਐਸ਼ ਪ੍ਰਸਤੀ ਛੱਡਦਾ ਹੀ ਨਹੀਂ ਸੀ ਤਾਸ਼ ਖੇਡਦਾ ਰਹਿੰਦਾ ਤੁਸੀਂ ਦੇਖੋ ਪਿੰਡਾਂ ਦਾ ਨਜ਼ਾਰਾ ਜਦੋਂ ਖੇਤੀ ਦੇ ਕੰਮ ਤੋਂ ਪਿੰਡਾਂ ਦੇ ਕਿਸਾਨ ਵਿਹਲੇ ਹੋ ਜਾਂਦੇ ਨਾ ਆਪਣੇ ਦੋਸਤਾਂ ਮਿੱਤਰਾਂ ਨਾਲ ਇਕੱਠੇ ਸੱਥ ਵਿੱਚ ਬੈਠ ਕੇ ਨਾ ਤਾਸ਼ ਖੇਡਦੇ ਨੇ ਘਰ ਦੇ ਵੀ ਸਮਝਾਉਂਦੇ ਤੇ ਬਾਹਰ ਦੇ ਵੀ ਵਾਹੀਆਂ ਮਿੱਟੀ ਨਾਲ ਮਿੱਟੀ ਹੋਇਆ ਹੁੰਦੀਆਂ ਨੇ ਕਹਿੰਦਾ ਘਰ ਦੇ ਬਹੁਤ ਸਮਝਾਉਂਦੇ ਕਰਤਾਰਿਆ ਇੱਦਾਂ ਗੱਲ ਨਹੀਂ ਬਣਨੀ ਤੇਰਾ ਪਿਤਾ ਚੱਲ ਵਸਿਆ ਬਾਹਰੋਂ ਆਉਣੀ ਕਮਾਈ ਬੰਦ ਹੋ ਗਈ ਹੈ ਤੇ ਵਾਹੀ ਤੈਨੂੰ ਦਿਲ ਨਾਲ ਕਰਨੀ ਪੈਣੀ ਹੈ ਮਿਹਨਤ ਮੰਗਦੀ ਹੈ ਵਾਹੀ ਜੇ ਮਿਹਨਤ ਨਹੀਂ ਕਰੇਗਾ ਤਾਂ ਵਾਹੀ ਕੀ ਦੇਗੀ ਆਊਟਪੁੱਟ ਹੀ ਨਹੀਂ ਨਿਕਲਣੀ ਦਾਦੀ ਰਾਤ ਨੂੰ ਦੇਰ ਤੱਕ ਘਰ ਨਾ ਆਉਣ ਤੇ ਬਾਹਰ ਢਾਣੀਆਂ ਚ ਬੈਠੇ ਰਹਿਣ ਕਰਕੇ ਕਿਉਂਕਿ ਦਾਦੀ ਵਿਚਾਲੀ ਤਾਂ ਇਕੱਲੀ ਰਹਿ ਗਈ ਉਹਦਾ ਸਾਈਂ ਸਿੱਧਾ ਸਾਈਂ ਤਾਂ ਚਲਾ ਗਿਆ ਉਹ ਬੜੀ ਔਖੀ ਹੁੰਦੀ ਕਿ ਮੇਰਾ ਪੁੱਤਰ ਕਰਤਾਰ ਹੀ ਹੁਣ ਸਮਝਦਾਰ ਬਣ ਜੇ ਪਿਤਾ ਨੇ ਇਹਨੂੰ ਬਹੁਤ ਐਸ਼ ਕਰਾਈ ਹੈ ਨੜਛਿਆਂ ਬੰਦਿਆਂ ਵਾਲੇ ਚਾਲੇ ਫੜ ਧੀਆਂ ਪੁੱਤਾਂ ਵਾਲਾ ਹੋ ਗਿਆ ਕਹਿੰਦਾ ਛੱਡ ਦੇ ਜਿਹੜੇ ਚਾਲੇ ਤੂੰ ਫੜੇ ਨੇ ਮਾਂ ਨੂੰ ਸਮਝਾਉਂਦੀ ਹੈ ਪਤਨੀ ਦੀ ਤਾਂ ਗੱਲ ਨਹੀਂ ਮੰਨਦਾ ਮਾਂ ਨੂੰ ਸਮਝਾਉਂਦੀ ਹੈ ਕਿ ਤੂੰ ਇਹ ਚਾਲੇ ਛੱਡ ਦੇ ਧੀਆਂ ਪੁੱਤਾਂ ਵਾਲਾ ਹੋ ਗਿਆ ਕਿੰਨੇ ਬੱਚੇ ਪੰਜ ਬੱਚੇ ਤਿੰਨ ਕੁੜੀਆਂ ਦੋ ਪੁੱਤਰ ਤਿੰਨ ਕੁੜੀਆਂ ਦੋ ਪੁੱਤਰ ਸਨ ਉਹਦੇ ਕੰਮ ਕੀਤਿਆਂ ਬਿਨਾਂ ਹੀ ਫੈਲ ਸੂਫੀਆਂ ਪੁਗਣੀਆਂ ਇਹ ਕਹਿੰਦਾ ਤੂੰ ਕੰਮ ਨਹੀਂ ਜਦ ਤੱਕ ਕਰੇਗਾ ਤਾਂ ਤੇਰੀਆਂ ਆ ਐਸ਼ ਇਸ਼ਰਤ ਕਿੱਦਾਂ ਕਰੇਗਾ ਤੂੰ ਕੀ ਕਰਦਾ ਰਹਿੰਦਾ ਸਾਰਾ ਦਿਨ ਫੈਲ ਸੂਫੀਆਂ ਵੀ ਫਜ਼ੂਲ ਖਰਚੀਆਂ ਫੈਲ ਸੂਫੀਆਂ ਦਾ ਮਤਲਬ ਸ਼ੇਖੀਆਂ ਜਿਹੜੀਆਂ ਤੂੰ ਝੂਠੀਆਂ ਮਾਰਦਾ ਰਹਿੰਦਾ ਇੱਦਾਂ ਨਹੀਂ ਹੋਣੀਆਂ ਤੈਨੂੰ ਮਿਹਨਤ ਕਰਨੀ ਪੈਣੀ ਹੈ ਮਿਹਨਤ ਕੀਤੇ ਬਿਨਾਂ ਤੂੰ ਆਪਣੇ ਬੱਚਿਆਂ ਦੇ ਕਾਰਜ ਕਿੱਦਾਂ ਰਾਸ ਕਰਨੇ ਹੈ ਇਹ ਮਾਂ ਸਮਝਾਉਂਦੀ ਹੈ ਇਹ ਵਕਤ ਅਮਰੀਕ ਨੂੰ ਯਾਦ ਆਉਂਦਾ ਹੈ ਕਿ ਮੇਰੀ ਜਿਹੜੀ ਦਾਦੀ ਵੀ ਪਿਓ ਨੂੰ ਸਮਝਾਉਂਦੀ ਰਹਿ ਗਈ ਪਤਨੀ ਦੀ ਉਹ ਗੱਲ ਨਹੀਂ ਸੀ ਮੰਨਦਾ ਮੇਰੀ ਮੈਨੂੰ ਤਾਂ ਇਸ ਗੱਲ ਦੀ ਬੜੀ ਚਿੜ ਰਹੀ ਹੈ ਕਿ ਮੇਰੇ ਪਿਓ ਨੇ ਸਿਆਣੇ ਬਣ ਕੇ ਘਰ ਨੂੰ ਕਿਉਂ ਨਹੀਂ ਸੰਭਾਲਿਆ ਬਾਹਰੋਂ ਆਈ ਕਮਾਈ ਦੇ ਸਿੱਤੇ ਕਿਉਂ ਐਸ਼ ਕਰਦਾ ਰਿਹਾ ਤੇ ਅਜੇ ਕੰਡੇ ਬੀਜ ਗਿਆ ਪਿਓ ਜਾਣ ਤੇ ਕਿ ਅਮਰੀਕ ਨੂੰ ਹੁਣ ਸਾਰਾ ਕੁਛ ਕਰਨਾ ਪੈਣ ਤੇ ਹੁਣ ਬੇਟੇ ਬਾਕੀ ਆਪਾਂ ਨੈਕਸਟ ਕਲਾਸ ਕਰਾਂਗੇ ਠੀਕ ਹੈ ਬੱਚੇ ਇੱਕ ਵਾਰੀ ਕਹਾਣੀ ਚੰਗੀ ਤਰ੍ਹਾਂ ਰੀਡ ਕਰ ਲੈਣਾ ਬਸ ਥੋੜੀ ਜਿਹੀ ਕਹਾਣੀ ਰਹਿ ਗਈ ਆਪਣੀ ਠੀਕ ਹੈ ਟੂ ਪੇਜਿਸ ਦੀ ਕਹਾਣੀ ਰਹਿ ਗਈ ਆਪਾਂ ਨੈਕਸਟ ਕਲਾਸ ਕੰਪਲੀਟ ਕਰਕੇ ਬੱਚੇ ਫਿਰ ਆਪਾਂ ਕੁਸ਼ਚਨ ਆਨਸਰ ਨੈਕਸਟ ਕਲਾਸ 'ਚ ਡਿਸਕਸ ਕਰਾਂਗੇ ਔਰ ਅੱਜ ਦੇ ਟੈਸਟ ਲਈ ਆਪਣੇ ਆਪ ਨੂੰ ਪ੍ਰਿਪੇਅਰ ਕਰ ਲੈਣਾ ਔਰ ਟਾਈਮਲੀ ਟੈਸਟ ਸੈਂਡ ਕਰਨੇ ਹਨ ਇਮੇਜ ਸੈਂਡ ਕਰਨੀ ਹੈ ਕਿਉਂਕਿ ਅੱਜ ਦਾ ਟੈਸਟ ਸਬਜੈਕਟਿਵ ਹੋਣਾ ਹੈ ਠੀਕ ਹੈ ਬੱਚੇ ਥੈਂਕ ਯੂ ਸੋ ਮਚ